ਅਸਲਾਮ ਵਾਲੇਕਮ ਜੀ, ਵੈਲਕਮ ਟੂ ਨੁਮਾਨ ਖਾਨ ਪੇਜਨਸ। ਸਭ ਤੋਂ ਪਹਿਲੇ ਜਿਹਨਾਂ ਭਾਈਆਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ। ਲਓ ਜੀ, ਅੱਜ ਨਵੇਂ ਬੱਚੇ ਚਾੜੇ ਸੀ ਘਰ ਦੇ, ਸਾਰੇ ਉਹ ਬੰਨਣ ਲੱਗੇ ਹਾਂ। ਮੈਂ ਕਿਹਾ ਚਲੋ ਭਾਈਆਂ ਦਾ ਵੀਡੀਓ ਸ਼ੇਅਰ ਕਰੀਏ। ਇਹ ਬੱਚੇ ਭਾਈ ਟੋਟਲ ਘਰ ਦੇ ਸਾਰੇ ਹੀ। ਚਾਲੀ ਕੇ ਪੰਤਾਲੀ ਬੱਚੇ ਪਲੇ ਸੀ, ਮੈਂ ਲੈਣ ਦੇਣ ਕੁਛ ਕੁ ਪੱਠੀਆਂ ਪੱਠੇ ਹੈ। ਪੱਠਾ ਵੱਡਾ ਇਹਦਾ ਭਰਾ ਉੱਡ ਰਿਹਾ 41 ਨੰਬਰ ਦਾ ਹੁਣ ਬੱਚਿਆਂ 'ਚ ਨਾ। ਇਹ ਵੱਡਾ ਪੱਠਾ ਹੋ ਗਿਆ ਸੀ, ਇਹਨੂੰ ਹੋ ਗਿਆ ਸੀ ਫੇਟਾ ਮਹਿਲ, ਅਤੇ ਠੀਕ ਹੋ ਗਿਆ ਹੁਣ। ਤੁਹਾਨੂੰ ਬੱਚਿਆਂ ਦਾ ਸ਼ੌਕ ਕਰਾਉਂਦੇ ਹਾਂ, ਜਿਹੜੇ ਬੱਚੇ ਪੜ੍ਹ ਰਹੇ ਸੀ ਇਹ ਸਾਰੇ ਟੋਟਲ ਘਰ ਦੇ ਬੱਚੇ ਨੇ ਭਾਈ। ਇਹ ਬੱਚਾ ਮਾੜਾ ਭਲੇ ਹੈ, ਮੌਸਮ ਥੋੜ੍ਹਾ ਜਿਹਾ ਖਰਾਬ ਵੀ ਸੀ, ਮੈਂ ਕਿਹਾ ਚਲੋ ਦੂਜੇ ਬੱਚੇ ਬੱਚੇ ਹੁਣ ਅੱਜ ਉਡਾਏ ਸੀ ਮਾਸ਼ਾਅੱਲਾ, ਆਪਣੇ ਬੱਚੇ ਵੀ ਬੈਠੇ ਇਲਾਕੇ ਜੋੜੇ ਦੇ ਜੇ। ਅਸਲ ਬੱਚਿਆਂ ਨੇ ਨਾਲ ਸਾਫ਼ ਕੀਤਾ, ਬੱਚੇ ਥੋੜ੍ਹੇ ਜਿਹੇ ਕਮਜ਼ੋਰ ਹੋਏ ਨੇ, ਇਨਸ਼ਾਅੱਲਾ ਆਹਿਸਤਾ ਆਹਿਸਤਾ ਹੁਣ ਠੀਕ ਹੋ ਜਾਣਗੇ, ਬਾਹਰ ਕੱਢਣਾ ਸ਼ੁਰੂ ਕਰ ਦਿਆਂਗੇ, ਇਹ ਹੁਣ ਠੀਕ ਹੋ ਜਾਣਗੇ। ਬੰਨ ਕੇ ਕੱਢੀ ਹੁੰਦੀਆਂ ਬਾਹਰ, ਇਹਨਾਂ ਨੂੰ ਰਾਤੀ 'ਤੇ ਲਾਵਾਂਗੇ ਭਾਈ, ਕਿਉਂਕਿ ਅਗਲੇ ਬੱਚੇ ਸਾਡੇ ਅਸਰ ਰਾਤ 'ਤੇ ਨਹੀਂ ਲੱਗ ਸਕੇ, ਅਤੇ ਉਹਨੂੰ ਜ਼ਿਆਦਾ ਬੱਚੇ ਰਾਤੀ ਕੱਢਦੇ ਪਏ ਆ। ਸਾਰੇ ਬੱਚੇ ਮਾਸ਼ਾਅੱਲਾ ਸੀ ਕਰੇ। ਹੈ ਇਹ ਬੱਚੇ ਜਿਹੜੇ ਅੱਜ ਉੱਡੇ ਸੀ ਭਾਈ, ਉਹਨਾਂ ਦਾ ਤੁਹਾਨੂੰ ਸ਼ੋਅ ਕਰਾ ਦਈਏ। ਇਹ ਸਾਰੇ ਉੱਡੇ ਸੀ ਅੱਜ, ਬੱਚੇ ਉੱਡ ਕੇ ਬੈਠੇ। ਮੈਂ ਬੱਚੇ ਐਂਡ 'ਤੇ ਬੈਠਾ, ਤਾਂ ਹੀ ਬੈਠੇ ਹੈ, ਇਹ ਵੀ ਐਂਡ 'ਤੇ ਬੈਠਾ ਜੀ, 13 ਨੰਬਰ। ਅਤੇ ਹੋਰ ਹੋਰ ਕਿਹੜਾ ਐਂਡ ਬੈਠਾ ਸੀ ਵੇਖ ਸਕਦੇ ਹੋ, ਮਾਸ਼ਾਅੱਲਾ। ਮੈਂ ਹੁਣ ਹੀ ਬੈਠਾ ਜੀ, ਟੀਰੀ ਵਾਲੇ ਦਾ ਬੱਚਾ, ਇਹ ਹੀ ਹੁਣ ਬੈਠਾ ਜੀ। ਬਾਕੀ ਆ ਵੀ ਬੱਚੇ ਮਤਲਬ ਮਾਸ਼ਾਅੱਲਾ ਲੇਟ ਹੀ ਬੈਠੇ, ਲੇਕਿਨ ਅਸਲ ਮੇਨ ਮਸਲਾ ਹੈ ਹਨੇਰੇ ਤੋਂ ਕੋਈ ਨਹੀਂ ਲੱਗੇ, ਬਾਕੀ ਹਨੇਰੇ ਤਾਂ ਲਾਏ ਇੱਕੋ ਨਹੀਂ ਲਾਏ। ਅੱਜ ਦਾ ਮੌਸਮ ਜੇ ਵੀਡੀਓ ਹੁਣ ਇਨਸ਼ਾਅੱਲਾ ਛੋਟੀ ਬਣਾ ਰਹੇ ਹਾਂ, ਕਿਉਂਕਿ ਬਸ ਭਾਈਆਂ ਨੂੰ ਸ਼ੌਕ ਕਰਾਓ ਅਤੇ ਬਸ ਖਤਮ। ਅਤੇ ਇਸੇ ਵਾਸਤੇ ਅੱਜ ਦਾ ਮੌਸਮ ਵੇਖ ਲਓ, ਠੰਡੀ ਹਵਾ ਚੱਲ ਰਹੀ ਹੈ,